ਬਾਪ ਦਾਦੇ ਦਾ ਨਾਂ ਚੱਲਿਆ ਹੈ ਇਹ ਜੱਦ ਦਾ ਤੇ ਜੜਾਂ ਦਾ ਰੀਤੀ ਰਿਵਾਜਾਂ ਦਾ ਪਤਾ ਹੀ ਉਰੋਂ ਲੱਗਦਾ ਹੈ ਉਰੋਂ ਪਤਾ ਲੱਗਦਾ ਕਿਉਂ ਜੀ ਹਾਂ ਉਰੋਂ ਘਰ ਘਰਾਣੇ ਦੀ ਮਹਿਸ ਆ ਲਾਣੇ ਦਾ ਬਲਦ ਉਹਦਾ ਜੋੜ ਕੇ ਪਤਾ ਲੱਗਦਾ ਮੈਂ ਇਹਦਾ ਚੋ ਕੇ ਪਤਾ ਲੱਗਦਾ ਤਿੰਨ ਡੰਗ ਹਾਂ ਤੇ ਰਿਸ਼ਤੇ ਨਾਤੇ ਦਾ ਸੀਰੀ ਸਾਂਝੀ ਤੋਂ ਪਤਾ ਲੱਗਦਾ ਹੈ ਹਾਂ ਵੀ ਫਲਾਣੇ ਦਾ ਮੁੰਡਾ ਰਾਜੂ ਕਿਹਾ ਜਾ ਬਾਈ ਹਾਂ ਠੀਕ ਹੈ ਕਹਿਣਗੇ ਤਾਂ ਬਾਲਾ ਮਾੜਾ ਹੈ ਇਹਨੂੰ ਰਿਸ਼ਤਾ ਨਾ ਕਰਿਓ ਠੀਕ ਹੈ ਜੇ ਕਹਿਣਗੇ ਬਾਬੇ ਦਾ ਮੁੰਡਾ ਪੁੱਟੇ ਵਾਲੇ ਗੁੱਜਰ ਦਾ ਕਹਿਣਗੇ ਤਾਂ ਖਾਨਦਾਨੀ ਨੇ ਬਾਈ ਹੁਣ ਤਾਂ ਪੁੱਛਦੇ ਨੇ ਪੁੱਛਦੇ ਨੇ ਬੱਕਰੀਆਂ ਨੂੰ ਵੀ ਰਿਸ਼ਤਾ ਭੱਜ ਕੇ ਕਰੋ ਜਾਂ ਤਾਂ ਵੀਰੇ ਖਾਨ ਕਰਾਣੇ ਨੂੰ ਘਰ ਕਰਾਣੇ ਨੂੰ ਦੁਨੀਆ ਹੁਣ ਤਾਂ ਪੁੱਛਦੇ ਨੇ 3-3 ਲੱਖ ਬੱਕਰੀ ਤੇ ਲੱਗਦਾ ਨਵਾਈਛਾਂ ਵਾਲੀ ਤੇ ਅਗਲਾ ਆਪੇ ਪੁੱਛਦਾ ਵੀ ਮੁੰਡਾ